हाँ जी, बुलट क्लासिक मोटरसाइकिल होवे ਜਾਂ बुलट यूसी मोटरसाइकिल ਹੋਵੇ ਨਾ ਤਾਂ ਇਹਨਾਂ ਨੂੰ ਪ੍ਰੋਬਲਮ ਕਈ ਵਾਰੀ ਆ ਜਾਂਦੀ ਆ ਸਲੈਂਸਰ ਦੇ ਜਿਹੜਾ ਸਾਊਂਡ ਖਰਾਬ ਹੋ ਜਾਂਦਾ। ਜਾਨੀ ਕਿ ਹੈੱਡ ਦੇ ਕੋਲੋਂ ਮੁੱਢ ਤੋਂ ਸਲੈਂਸਰ ਜਿਹੜਾ ਨਾ ਸਲੈਂਸਰ ਦੀ ਹਵਾ ਲੀਕਣੀ ਸ਼ੁਰੂ ਹੋ ਜਾਂਦੀ ਆ। ਸੁੱਕ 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 ਦੀ ਆਵਾਜ਼ ਵੀ ਆਉਂਦੀ ਆ ਜੇ ਆਪਾਂ ਗੌਰ ਕਰੀਏ ਤਾਂ। ਤੇ ਆ ਜਿਹੜਾ ਜੈਨ ਇਹਦੇ ਵਿੱਚ ਇੱਕ ਦਿੱਤਾ ਹੁੰਦਾ ਛੱਲਾ ਜਾਂ ਕੜਾ ਜਾਂ ਇਹ ਤਾਂਬੇ ਜਿਹੇ ਦਾ ਜੈਨ ਹੁੰਦਾ ਪਿੱਤਲ ਦਾ। ਤੇ ਇਹ ਜੈਨ ਜਦੋਂ ਪ੍ਰੈਸ ਜ਼ਿਆਦਾ ਹੋ ਜਾਂਦਾ ਨਾ ਤਾਂ ਫਿਰ ਮੋਟਰਸਾਈਕਲ ਦਾ ਸਾਊਂਡ ਖਰਾਬ ਹੋ ਜਾਂਦਾ। ਕਰਨਾ ਕਿ ਆਪਾਂ ਜਿਹੜਾ ਉਹ ਜੈਨ ਕੱਢ ਕੇ ਨਾ ਇੱਕ ਆ ਜੈਨ ਆਉਂਦਾ ਇਹ ਕੰਪਨੀ ਦਾ ਜੈਨੂਅਨ ਓਰੀਜਨਲ ਬੁਲਟ ਦਾ ਲੈ ਕੇ ਪਾਇਓ। ਆ ਜਿਹੜਾ ਜੈਨ ਛੱਲਾ ਕੱਢ ਕੇ ਆ ਜੈਨ ਪਾ ਦਿਓ ਫਾਈਬਰ ਜੀ ਦਾ ਜਿਹੜਾ ਹੁੰਦਾ। ਤੇ ਇਹਦੇ ਨਾਲ ਜਿਹੜੀ ਸਾਊਂਡ ਆ ਨਾ ਪ੍ਰੋਪਰ ਪੂਰੀ ਬੰਦ ਹੋ ਜਾਂਦੀ ਹੈ। ਬਿਲਕੁਲ ਵੀ ਹਵਾ ਜਿਹੜੀ ਆ ਲੀਕ ਦੀ ਨਹੀਂ ਤੇ ਸਾਊਂਡ ਵਧੀਆ ਬਣ ਜਾਂਦਾ।